ਇਹਦੇ ਨਾਲ ਗੱਲ ਕਰੀਏ ਕਰੋਨਾ ਦੀ ਤਾਂ ਕਰੋਨਾ ਦੇ ਕੇਸ ਪੂਰੇ ਕੈਨੇਡਾ ਦੇ ਵਿੱਚ ਹੀ ਵੱਧਦੇ ਜਾ ਰਹੇ ਆ ਅਤੇ ਜਿਹੜੇ ਮਾਹਰ ਨੇ ਉਹ ਅੰਦਾਜ਼ੇ ਲਾ ਰਹੇ ਆ ਕਿ ਜਿਉਂ ਜਿਉਂ ਪੱਤਝੜ ਦੀ ਰੁੱਤ ਲਾਗੇ ਆਈ ਜਾਣੀ ਆ ਸਿਆਲ ਲਾਗੇ ਆਉਣੇ ਆ ਇਹ ਕੇਸ ਹੋਰ ਵਧਣੇ ਆ ਕੇਸ ਵਧਣ ਵਾਲਿਆਂ ਦੇ ਵਿੱਚ ਜਿਹਨਾਂ ਲੋਕਾਂ ਨੇ ਟੀਕੇ ਨਹੀਂ ਲਵਾਏ ਅਤੇ ਜਿਹੜੇ ਛੋਟੀ ਉਮਰ ਦੇ ਬੱਚੇ ਆ ਉਹ ਸ਼ਾਮਿਲ ਹੋ ਸਕਦੇ ਆ ਹੁਣ ਇਸ ਸੰਬੰਧੀ ਜਿਹੜੇ ਬੀ ਸੀ ਦੀ ਮੁੱਖ ਸਿਹਤ ਅਧਿਕਾਰੀ ਆ ਡਾਕਟਰ ਬੋਨੀ ਹੈਨਰੀ ਉਹ ਕਹਿੰਦੇ ਵੀ ਨਹੀਂ ਟੀਕਾਕਰਨ ਬਹੁਤ ਵੱਡੀ ਪੱਧਰ 'ਤੇ ਹੋ ਚੁੱਕਾ ਆ ਲੱਗਦਾ ਆ ਕਿ ਅਸੀਂ ਕੰਟਰੋਲ ਕਰੀ ਰੱਖਣਾ ਆ ਪਰ ਕੁਝ ਸਾਇੰਸਦਾਨ ਕੁਝ ਖੋਜੀ ਜਿਹੜੇ ਯੂਨੀਵਰਸਿਟੀ ਔਫ ਬੀ ਸੀ ਮਤਲਬ ਯੂ ਬੀ ਸੀ ਦੇ ਨਾਲ ਸੰਬੰਧਿਤ ਨੇ ਸਾਈਮਨ ਫਰੇਜ਼ਰ ਯੂਨੀਵਰਸਿਟੀ ਨਾਲ ਸੰਬੰਧਿਤ ਨੇ ਇਸਦੇ ਨਾਲ ਹੀ ਯੂਨੀਵਰਸਿਟੀ ਔਫ ਵਿਕਟੋਰੀਆ ਦੇ ਨਾਲ ਸੰਬੰਧਿਤ ਨੇ ਉਹਨਾਂ ਨੇ ਇੱਕ ਸਾਂਝੇ ਤੌਰ ਦੇ ਉੱਤੇ ਕਿਹਾ ਕਿ ਅਸੀਂ ਡਾਕਟਰ ਬੋਨੀ ਹੈਨਰੀ ਦੀ ਗੱਲ ਦੇ ਨਾਲ ਸਹਿਮਤ ਨਹੀਂ ਜਿਹੜਾ ਸਾਡਾ ਮਾਡਲ ਆ ਜਿਸ ਹਿਸਾਬ ਦੇ ਨਾਲ ਅਸੀਂ ਹੁਣ ਦੇਖ ਰਹੇ ਹਾਂ ਪੱਤਝੜ ਦੇ ਵਿੱਚ ਜਾ ਕੇ ਨਵੰਬਰ ਦੇ ਲਾਗੇ 10,000 ਤੋਂ 12,000 ਕੇਸ ਕਰੋਨਾ ਦੇ ਡੈਲਟਾ ਵੇਰੀਐਂਟ ਦਾ ਰੋਜ਼ਾਨਾ ਜਿਹੜਾ ਆ ਉਹ ਬੀ ਸੀ ਦੇ ਵਿੱਚ ਹੋ ਜਾਣਾ ਆ ਅਤੇ ਜੇਕਰ ਅਸੀਂ ਇਸ ਮਾਡਲ ਨੂੰ ਰੋਕਣ ਲਈ ਸਖਤੀ ਜਿਹੜੀ ਆ ਹੁਣ ਤੋਂ ਨਾ ਕੀਤੀ ਤਾਂ ਇਹਦਾ ਖਮਿਆਜ਼ਾ ਜਿਹੜਾ ਇੱਕ ਵਾਰੀ ਪੂਰੇ ਕੈਨੇਡਾ ਨੂੰ ਫਿਰ ਭੁਗਤਣਾ ਪਊਗਾ ਜੀ ਸੋ ਇਸ ਦੇ ਨਾਲ ਹੀ ਇਹ ਵੀ ਪਤਾ ਲੱਗਾ ਹੈਗਾ ਕਿ ਬੀ ਸੀ ਦੇ ਅੰਦਰੂਨੀ ਇਲਾਕਿਆਂ ਦੇ ਵਿੱਚ ਜਿੱਥੇ ਕਿ ਬਹੁਤ ਘੱਟ ਲੋਕ ਅਜੇ ਵੈਕਸੀਨੇਟ ਹੋਏ ਆ ਅਤੇ ਜਿੱਥੇ ਕਰੋਨਾ ਦੇ ਕੇਸ ਵੀ ਬੜੀ ਤੇਜ਼ੀ ਨਾਲ ਵੱਧ ਰਹੇ ਆ ਸਰਕਾਰ ਨੇ ਉੱਥੇ ਹੋਰ ਸਖਤੀ ਜਿਹੜੀ ਆ ਕਰਨ ਦਾ ਐਲਾਨ ਕੀਤਾ ਆ ਬੀ ਸੀ ਸਰਕਾਰ ਵੱਲੋਂ ਡਾਕਟਰ ਬੋਨੀ ਹੈਨਰੀ ਵੱਲੋਂ ਐਲਾਨ ਕੀਤਾ ਗਿਆ ਕਿ ਇੰਟੀਰੀਅਰ ਇਲਾਕੇ ਜਿੱਥੇ ਕਿ ਇੰਟੀਰੀਅਰ ਹੈਲਥ ਰੀਜਨ ਦੇ ਅੰਡਰ ਜਿਹੜੇ ਆਉਂਦੇ ਆ ਬੀ ਸੀ ਦੇ ਅੰਦਰੂਨੀ ਸ਼ਹਿਰ ਉੱਥੇ 12 ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਹੈਵ ਟੂ ਮਾਸਕ ਪਾਉਣਾ ਪਊਗਾ ਲਾਜ਼ਮੀ ਪਾਉਣਾ ਪਊਗਾ ਇਸ ਦੇ ਨਾਲ ਹੀ ਜਿਹੜੀਆਂ ਅੰਦਰ ਹੋਣ ਵਾਲੀਆਂ ਗੈਦਰਿੰਗਸ ਨੇ ਇਕੱਠ ਨੇ ਉਹ 5 ਤੋਂ ਉੱਪਰ ਜਾਣੇ ਜਿਹੜੇ ਇਕੱਠੇ ਨਹੀਂ ਹੋ ਸਕਦੇ ਸੋ ਇਸ ਦਾ ਅਸਰ ਜਿਹੜਾ ਆ ਰੈਸਟੋਰੈਂਟਸ ਦੇ ਉੱਤੇ ਅਤੇ ਹੋਰ ਥਾਵਾਂ ਦੇ ਉੱਤੇ ਪੱਬਾਂ ਕਲੱਬਾਂ ਦੇ ਉੱਤੇ ਵੀ ਪਊਗਾ ਇਸ ਦੇ ਨਾਲ ਹੀ ਜਿਹੜੀ ਆਊਟਡੋਰ ਗੈਦਰਿੰਗਸ ਜਾਂ ਬਾਹਰ ਹੋਣ ਵਾਲੇ ਇਕੱਠ ਆ ਉਹਨਾਂ ਦੇ ਵਿੱਚ ਵੀ 50 ਤੋਂ ਜ਼ਿਆਦਾ ਵਿਅਕਤੀ ਜਿਹੜੇ ਆ ਇਕੱਠੇ ਨਹੀਂ ਹੋ ਸਕਦੇ ਸੋ ਸਿੱਧਾ ਅਸਰ ਜਿਹੜਾ ਆ ਇਹ ਅੰਦਰ ਕਾਲੇ ਇਕੱਠਾਂ ਦਾ ਵਿਆਹਾਂ ਭੋਗਾਂ ਦੇ ਉੱਤੇ ਅੰਦਰੂਨੀ ਸਮਾਗਮਾਂ ਦੇ ਉੱਤੇ ਸਿੱਧੇ ਤੌਰ ਦੇ ਉੱਤੇ ਪੈਣਾ ਆ ਇਸ ਦੇ ਨਾਲ ਹੀ ਜਿਹੜੇ ਜਿੰਮ ਵਗੈਰਾ ਨੇ ਜਿਹਨੇ ਉੱਥੇ ਕਿ ਸਖਤ ਕਸਰਤ ਕਰਾਈ ਜਾਂਦੀ ਆ ਉੱਥੇ ਵੀ ਜਿਹੜੀ ਗਿਣਤੀ ਆ ਉਹ 10 ਤੱਕ ਕਰ ਦਿੱਤੀ ਗਈ ਆ 10 ਤੋਂ ਉੱਪਰ ਬੰਦੇ ਨਹੀਂ ਇਕੱਠੇ ਹੋ ਸਕਦੇ ਅਤੇ ਜਿਹੜੀਆਂ ਆਊਟਡੋਰ ਕਲਾਸਿਸ ਹੈਗੀਆਂ ਉਹਨਾਂ ਨੂੰ ਵੀ ਲਿਮਿਟਡ ਕਰ ਦਿੱਤਾ ਗਿਆ ਸੋ ਕੁੱਲ ਮਿਲਾ ਕੇ ਬੀ ਸੀ ਦਾ ਅੰਦਰੂਨੀ ਹਿੱਸਾ ਜਿੱਥੋਂ ਕਿ ਜ਼ਿਆਦਾ ਮਰੀਜ਼ ਆ ਰਹੇ ਆ ਕਰੋਨਾ ਦੇ ਡੈਲਟਾ ਵੇਰੀਐਂਟ ਦੇ ਉੱਥੇ ਸਖਤੀਆਂ ਕੀਤੀਆਂ ਗਈਆਂ ਜੀ ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।